अस्सलाम वालेकुम दोस्तों, की हाल चाल है? तुसी देख रहे जे आरिफ वाला एनिमल टीवी ते मैं तुहाडा मेज़बान इफ्तिखार अहमद। सब तो पहले अपने चैनल नूं करना है तुसी सबसक्राइब ते नाल ही लगे बैल आइकॉन दे बटन नूं करना है प्रेस, ताकि साडी आने वाली हर नई वीडियो साडे वीरां तक पहुँचे बासानी और वो वीडियो देखण सब तो पहले। रोज़ाना की निस्बत अज आदे वीरां वास्ते एक बुरी माई दी वीडियो लैते हाज़र होए हैं। मझ गब्बण है, बाकी किन्ने दिन लैंदी है ये सारी डिटेल लवांदे आपां मालकां कोलों। अगर साडी वीडियो पसंद आवे साडे वीरां नूं तो लाइक तो शेयर जरूर करया करो, कमेंट के बच्चे अपनी राय का इजहार भी दिता करो, क्योंकि असी अदे वीरां वास्ते मेहनत करने हैं कि घर बैठे अस बड़ी आसानी नाल वीडियो देखन और अपनी सोच तो समझ के नाल जानवर घरे बैठे खरीदो फरोख्त कर सकन। बाकी साडी कोशिश होंदी है कि मालकां नूं हदायत भी असी करने हैं कि रेट मुनासिब किया करो, लेकिन ये उन्हां दी अपनी सोच है, अपना उन्हां दा ज़हन है। बड़ी कोशिश करी दी है कि मुनासिब तो मुनासिब रेट च जानवर लैते आइए, बाकी बार च भी पाई जान कोई चीज़ लभदी, सारा सारा दिन बाहर धक्के खाई देन गर्मी दे विच एक दो वीडियो बड़ी मुश्किल नाल मिलदियां ने। इस वास्ते फिर तुसी साढ़े तो गुस्सा करते जे, यकीन करो भाइयो कि साडा इहदे च कोई किसी किस्म का भी दोष कोई नहीं, मालकां इहदा दिमाग खराब है, बहुत अप रेट ने। जानवरों के हिसाब नाल देखिए तो रेट बहुत अप ने, जानवर मिलता भी कोई नहीं, जो उस नज़र नाल वेखिए तो बिल्कुल मुनासिब लगते हैं जानवर रेट। जो जानवर बाहर निकलने हैं सानू पता लगता है, वीडियो यकीन करो 100-100 किलोमीटर भी असी करने हैं तो एक दो वीडियो बड़ी मुश्किल नाल मिलती है, जानवर अगू तैयार मिलता ही कोई नहीं, जो अगर कोई मिलता है तो फिर वो हिसाब नाल मिलता है। बाद गल यह होंगे कि असी वीडियो बनाते घर अजे भी नहीं पहुँचते, पिछू कॉल आ जाती मालकां नूं कि साडी वीडियो ना अपलोड करिया जे, जानवर साडा घरे सेल हो गया। गल्लां कीती जाइए तो मुकड़ियां ही नहीं वीरो, कैमरामैन साहब करावो जानवर दियां तसलियां, कैमरा बुरे रंग की मझ है, बाकी गब्बण है किन्ने दिन लेंदी है सारी डिटेल लवां ते आपां मालकां कोलों। लेकिन एक गल मैं आपदे वीरां नाल शेयर कर देना, गरंटी नाल मैं कह सकना आपदे यकीन नाल कि मझ दुध दी नहर है। मझ दी तौण देखो, बूथी देखो, अखां दे विच दोवें अखां दे विच सफेद कुकरे ने, बोली मझ जिहनूं कहिंदे ने, वेल देख लो, कद काट वेख लो, खून देख लो मझ ते, वह कैमरे की नज़र है, मुछ बग्गी नज़र आई जाती है। समझ लो ये पांच कलांच भी किनू कह सकते ने आ सकती, क्योंकि दोवें पिछले भी सफेद कोर ने, अगले भी सफेद कोर ने। जानवर माशाल्लाह खूबसूरत है, बाकी पसंद साढ़े वीर ने आप करनी है, साडा काम है चीज़ जानवर कैमरे की नज़र करना। मज को वक बड़े ने, घर मज को बड़ा है, इंशाल्लाह जेड़ा वीर जाएगा, खास तौर पर जेड़े भाई कारवा शकीन ने कार वास्ते दुध वाली चीज़ा रखते ने, वो ए चीज़ा इस्तेमाल करन करे रखन। बाकी किनवा सुबह सोना है ये सारी डिटेल आप लवाने मालकां को, दुनी कौड़ी तो बिल्कुल जानवर पा के बाकी कैमरे की नज़र है, साडा काम है जानवर कैमरे की नज़र करना, पसंद साढ़े वीर आपे कर लैन दे। छोड़ो थोड़ा जिहा, थोड़ा जिहा टोर ते विखाओ जी, भज जाएगी, चल खड़ी रहन दो, थान बड़ा आदि लोकेशन ते मुठ भर थाने, बरीक बूथी लंबी तौण, तसली कराओ कैमरामैन साहब तसली। कमा दो कैमरा है, तसली ना कमा दो, सोना वक कीतियां दी माशाल्लाह।
हाँ हूँ लेने डिटेल इनकी सारी मालकों को कि प्यार मुहब्बत वाले रेट ने। इधर आओ भाजी, अस्सलाम वालेकुम भाई जान, की हाल है? कैमरे वाले देखो, शौकत अली जी भाई, अपना नाम शौकत अली है जी। तबीयत से ठीक है? ठीक ठाक। जानवर करता है व्यापार का? ਨੇ ਬਾਇਆ ਪੰਜਾ ਵਪਾਰ ਦਾ ਵਪਾਰ ਦਾ ਸੋਹਣੀ ਗੱਲ ਕੀਤੀ, ਕਿਉਂਕਿ ਝੂਠ ਬੋਲਣ ਦਾ ਭਾਈ ਜਾਨ ਫਾਇਦਾ ਕੋਈ ਨਹੀਂ। ਬਿਲਕੁਲ, ਮਿਹਨਤ ਕਰਦੇ ਜੇ ਤੇ ਝੂਠ ਬੋਲਦੇ ਸਾਰੀ ਅੱਖ ਲਾਲਦੀ, ਰੋਜ਼ੀ ਆਰਾਮ ਕਰਨ ਦਾ ਕੋਈ ਫਾਇਦਾ ਨਹੀਂ। ਬਿਲਕੁਲ। ਇਹ ਦਿਨ ਕਿੰਨੇ ਲੈ ਜਾਏਗੀ ਸੋਹਣ ਚ? ਇੰਦਾ ਜੇ ਰਹਿੰਦੇ 7-8 ਦਿਨ। 7 ਤੋਂ 8 ਦਿਨ ਲੈ ਜਾਏਗੀ? ਸਿੱਧਾ ਦੇਖ ਲੋ ਨਾ, ਇੱਥੇ ਸਿੱਧਾ ਕੋਈ ਨਹੀਂ, ਕੋਈ ਅਲਮ ਥੱਕਿਆ ਹੈ। ਅੱਛਾ ਜੀ, ਦਿਨ ਲੈ ਜਾਏਗੀ 7-8 ਦਿਨ। ਹਾਂਜੀ। ਸੂਆ ਇਹਨੇ ਕਿੰਨਾ ਸੋਹਣਾ? ਤੀਸਰਾ ਗਰੰਟੀ ਸ਼ੁਦਾ? ਗਰੰਟੀ ਸ਼ੁਦਾ, ਠੀਕ ਹੋ ਗਿਆ। 7-8 ਦਿਨ ਲੈ ਜਾਏਗੀ ਸੂਆ ਇਹਦਾ ਤੀਸਰਾ। ਤੀਸਰਾ ਕੋਈ ਮਾਲਕਾਂ ਕੋਲ, ਹਰ ਤੁਸੀਂ ਵੀ ਸਾਰਾ ਦਿਨ ਕੰਮ ਕਰਦੇ ਜੇ, ਤੁਹਾਡੀ ਵੀ ਪਹਿਚਾਣ ਚ ਜਾਨਵਰ ਦੀ ਬੜੀ ਏ, ਕੋਈ ਮਾਲਕਾਂ ਕੋਲ ਤੁਸੀਂ ਇਹਦਾ ਦੁੱਧ ਦਾ ਰਿਕਾਰਡ ਪੁੱਛਿਆ ਜਾਂ ਨਹੀਂ ਪੁੱਛਿਆ? ਦੁੱਧ ਦਾ ਰਿਕਾਰਡ ਬਈ ਉਹਨਾਂ ਕ ਬਈ ਨਾ, ਪਿਛਲੇ ਸੂਏ ਦੂਸਰੇ ਸੂਏ ਮਾ ਦੁੱਧ ਕਰਦੇ ਰਹੇ 16-17 ਕਿਲੋ। ਦੂਸਰੇ ਸੂਏ 16-17 ਕਿਲੋ ਦੁੱਧ ਕਰਦੇ ਜੀ, ਕਿਉਂਕਿ ਮੱਝ ਦਾ ਜਿਸ ਤਰ੍ਹਾਂ ਮੱਝ ਦਾ ਵੇਲ ਸ਼ੇਰ ਕੱਦ ਕਬਾੜਾ ਮੱਝ ਦਾ ਇਹਨਾਂ ਦੋ ਦਿਨ ਦੇ ਮੂੰਹ ਤੇ ਪੈਂਦਾ, ਔਰ ਇਹਨੂੰ ਕਰਨਾ ਵੀ ਚਾਹੀਦਾ। ਜੇਕਰ ਇਹ ਮੱਝ ਦੁੱਧ 16-17 ਕਿਲੋ ਦੁੱਧ ਨਹੀਂ ਨਾ ਕਰਦੀ, ਬਿਲਕੁਲ ਮੁੜ ਕਰਦੀ ਨਹੀਂ, ਫਿਰ ਕੋਈ ਵੀ ਨਹੀਂ ਕਰਦੀ। ਸਹੀ ਗੱਲ, ਕੋਈ ਸ਼ੱਕ ਨਹੀਂ ਜੀ। ਬਾਕੀ ਦੁੱਧ ਪੁੱਤਰ ਹੁੰਦਾ ਨਸੀਬਾਂ ਦਾ, ਪਾਏ ਨਾਲ ਵੀ ਹੁੰਦਾ, ਇਹ ਵੀ ਬੜਾ ਫਰਕ ਲੱਗ ਜਾਂਦਾ। ਭਾਈ ਸ਼ੌਕਤ ਜੀ, ਸੋਹਣੀਆਂ ਜੇ ਪਿਆਰ ਮੁਹੱਬਤ ਵਾਲੀਆਂ ਗੱਲਾਂ ਕਰਨੀਆਂ ਨੇ, ਡਰਾਵਣਾ ਨਹੀਂ ਪਿਆਰ, ਕਿਉਂਕਿ ਰੇਟ ਤੁਸੀਂ ਜ਼ਿਆਦਾ ਕਰ ਵੀ ਲਓ, ਸਾਨੂੰ ਕੋਈ ਕਿਸੇ ਕਿਸਮ ਦਾ ਇਤਰਾਜ਼ ਕੋਈ ਨਹੀਂ ਦਾ। ਜਾਨਵਰ ਵਿਕਣਾ ਰੇਟ ਜ਼ਿਆਦਾ ਕਰਦੇ ਨਹੀਂ ਆਪ, ਜੇ ਗੱਲ ਜਾਨਵਰ ਜਦੋਂ ਵੀ ਵਿਕਣਾ ਹਮੇਸ਼ਾ ਉਹਨੇ ਆਪਦੇ ਮੁੱਲ 'ਚ ਹੀ ਵਿਕਣਾ, ਮੁੱਲ 'ਚ ਮੰਗਣ ਨੂੰ ਭਾਵੇਂ ਜਿੰਨਾ ਮਰਜ਼ੀ ਕੋਈ ਮੰਗੀ ਜਾਵੇ, ਉਹ ਕੋਈ ਕੋਈ ਦੇ ਤੇ ਜਾਂਦਾ, ਹਰ ਬੰਦਾ ਹੀ ਸਿਆਣਾ ਹੈ। ਸਿਆਣਾ ਹੁਣ ਪਿਆਰ ਮੁਹੱਬਤ ਵਾਲੀ ਗੱਲ ਕਰਨੀ, 3,80,000 3,80,000 ਇਹਦੇ ਵਿੱਚ ਸ਼ੌਕਤ ਭਾਈ ਕੋਈ ਪਿਆਰ ਮੁਹੱਬਤ ਕਿੰਨੀ ਕਰੋਗੇ? ਪਿਆਰ ਮੁਹੱਬਤ ਫਾਈਨਲ ਜੀ ਕਰ ਦੇਵਾਂ, ਫਾਈਨਲ ਜੀ ਇੱਕ ਆਵਾਜ਼ ਕਰ ਦੇ ਨਾ, ਤੂੰ ਸਾਨੂੰ ਖਪਾ ਤੇ ਨਾ ਅਸੀਂ ਤੈਨੂੰ ਖਪਾਈਏ। 70,000 ਦਿਮਾਗ ਮੈਂ ਤਾਂ ਪਤਾ ਨਹੀਂ ਕਿੰਨਾ ਕੀ, ਇੱਕ ਵਾਰੀ ਫਾਈਨਲ ਜੀ ਗੱਲ ਕਰੂ। ਨਹੀਂ ਆਪਾਂ ਗੱਲ ਹੀ ਨਿੱਕੀ ਜਿਹੀ ਕੀਤੀ ਨਾ, ਮੈਂ ਹੀ ਚੰਗੀ, ਮੈਂ ਚੰਗੀ ਕੈਮਰੇ ਦੀ ਨਜ਼ਰ ਕਰਤੀ ਹੈ, ਮੈਂ ਚਰਨ ਫਿਰਨ ਵਾਲੀ ਹੈ, ਬਦੋੜ ਨਹੀਂ ਹੈ, ਠੀਕ ਹੈ ਨਾ? ਆਈ ਮੈਂ ਪੈਰ ਵੇਖ ਲਾ ਜਿਵੇਂ ਹੀ ਘੋੜੇ ਦੇ ਹੁੰਦੇ ਨੇ ਪੈਰ, ਸ਼ਹਿਰ ਠੀਕ ਹੈ, ਦੁੰਨੀ ਕੋੜੀ ਮੈਂ ਦੀ ਵੇਖ ਲਾ ਸਾਰੇ ਦੇ, ਮੈਂ ਚਰਨ ਫਿਰਨ ਵਾਲੀ ਹੈ, ਧੱਕੇ ਖਾਵਣ ਵਾਲੀ, ਮੈਂ ਚਰਨ ਫਿਰ ਪੈਰ ਹੀ ਨਜ਼ਰ ਆਈ ਜਾਂਦੇ ਨੇ। ਇਹ ਬਦੋੜ ਤਾਂ ਹੈ ਨੇ ਜਿਹੜੀ ਆ ਕੇ ਬਦੋੜ ਹੈ ਜਾਂ ਮਾਜਰਾ ਵਾਲੀ, ਬਦੋੜ ਕਿਨੂੰ ਆਂਦੇ ਜੀ? ਬਦੋੜ ਆਨੇ ਬਜੇ ਨੂੰ ਕੁੱਲਾ ਪੀ ਹੋਇਆ ਹੋਵੇ, ਲਿੰਗ ਵਧੇ ਹੋਵੇ, ਕੋੜ ਐਡਾ ਹੋਵੇ, ਧੁੰਨ ਹੋਵੇ, ਅੱਛਾ ਠੀਕ ਹੈ, ਬਦੇੜ ਆਂਦੇ ਜੀ। ਹਾਂਜੀ ਠੀਕ ਹੋ ਗਿਆ। ਹੁਣ 3,70,000 ਦੇ ਵਿੱਚ ਕੋਈ ਪਿਆਰ ਮੁਹੱਬਤ ਹੋਵੇ ਦਾ? ਯਾਰ ਪਿਆਰ ਮੁਹੱਬਤ ਮੌਕੇ ਤੇ ਵੇਖੀ ਜਾ ਸੀ, ਕੋਈ ਐਵੇਂ ਮਾੜੀ ਮੋਟੀ ਹੈ? ਅੱਛਾ, ਹਾਂ ਜ਼ਿਆਦੀ ਨਹੀਂ, ਜ਼ਿਆਦੀ ਨਹੀਂ। ਸੋਹਣਾ ਕਰੀ ਪਿਆਰ ਮੁਹੱਬਤ, ਜਦੋਂ ਕੋਈ ਵੀਰ ਆਵੇ ਅਗਲਾ ਵੀ ਯਾਦ ਕਰੇ, ਔਰ ਤੂੰ ਵੀ ਵਪਾਰ ਦਾ, ਅਗਾਂ ਵੀ ਉਹਦਾ ਦਿਲ ਕਰੇ ਕਿ ਸਾਡਾ ਵੀ ਦਿਲ ਕਰੇ ਕਿ ਅਸੀਂ ਸ਼ੌਕਤ ਭਾਈ ਕੋਲ ਜਾਈਏ, ਜਾਈਏ ਉਹਦੇ ਕੋਲ ਜਾ ਕੇ ਵੀਡੀਓ ਬਣਾਈਏ, ਠੀਕ ਹੋ ਗਈ? ਸੋਹਣਾ ਪਿਆਰ ਮੁਹੱਬਤ ਕਰੇ ਦਾ, ਸੋਹਣਾ ਕਰ, ਠੀਕ ਹੈ, ਮਿਹਰਬਾਨੀ। ਲਓ ਵੀਰੋ ਸਾਰੀ ਡਿਟੇਲ ਭਾਈ ਸ਼ੌਕਤ ਦੇ ਜ਼ਬਾਨੀ ਤੁਸੀਂ ਸੁਣ ਲਈ, ਤੀਸਰਾ ਸੂਆ ਸੁਣਿਆ, 6-7 ਦਿਨ ਲੈ ਜਾਏਗੀ। ਕੋਈ ਮਸਲਾ ਨੀ, ਆਪਾਂ ਇੱਥੋਂ ਗਵਾ ਡੁਮਾ ਲਈਏ, ਠੀਕ ਹੈ? ਕੋਈ 19-20 ਹੋਵੇ ਮੈਂ ਆਪਾਂ ਦੀ ਉਸੀ, ਠੀਕ ਹੋ ਗਿਆ? ਕੋਈ ਜਿਹੜਾ ਬਾਈ ਮੈਂ ਗੱਬਣ ਹੁਣ ਮੁੱਖ ਚੁੱਕ ਹੋ ਜਾਵੇ, ਸੌਦਾ ਹੋ ਜਾਵੇ, ਠੀਕ ਹੈ, ਉਹ ਬਿਆਨਾ ਕਰ ਦੇਵੇ, ਠੀਕ ਹੈ, ਮੈਂ ਖਲੀ ਰਾਸੀ, ਮੈਂ ਜਿਸ ਸੂ ਪਵੇ ਮੈਂ ਆਦੀ ਚੋ ਵਜਾ ਤੇ ਲੈ ਲਵੇ, ਠੀਕ ਹੈ, ਮਿਹਰਬਾਨੀ। ਲਓ ਵੀਰੋ ਮਜ਼ੀਦ ਵੀ ਭਾਈ ਸ਼ੌਕਤ ਦੀਆਂ ਤੁਸੀਂ ਗੱਲਾਂ ਸੁਣ ਲਈਆਂ ਨੇ, ਤੀਸਰਾ ਸੂਆ ਸੁਣਿਆ, 6-7 ਦਿਨ ਲੈ ਜਾਣੇ ਜੀ। 3,80,000 ਰੁਪਇਆ ਭਾਈ ਵਾਲਾਂ ਦੀ ਡਿਮਾਂਡ ਹੈ, ਫਾਈਨਲ ਕੀਤੀ 3,70,000 ਦੀ। ਮਜ਼ੀਦ ਵੀ ਇਨਸ਼ਾਅੱਲਾ ਕੋਈ ਪਿਆਰ ਮੁਹੱਬਤ ਭਾਈ ਸ਼ੌਕਤ ਕਰਨਗੇ। ਅਗਰ ਸਾਡੀ ਅੱਜ ਵਾਲੀ ਵੀਡੀਓ ਆਵੇ ਪਸੰਦ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਦੇ ਵਿੱਚ ਜਾ ਕੇ ਆਪਣੀ ਰਾਏ ਦਾ ਇਜ਼ਹਾਰ ਵੀ ਕਰਨਾ। ਸ਼ੌਕਤ ਭਾਈ ਦੇ ਜ਼ਬਾਨੀ ਤੁਸੀਂ ਗੱਲਾਂ ਸੁਣ ਲਈਆਂ ਨੇ, ਨਸਲ ਜ਼ਾਤ ਮੱਝ ਦੇ ਬਾਰੇ 'ਚ ਹਰ ਚੀਜ਼ ਐਨ ਤਸੱਲੀ ਨਾਲ ਭਾਈ ਸ਼ੌਕਤ ਨੇ ਦੱਸਤੀਆਂ ਨੇ। ਸਾਡਾ ਰਾਬਤਾ ਅਤੇ ਵਟਸਐਪ ਨੰਬਰ ਹੈ 0300-9793-6773, 0300-9793-6773, ਇਸ 'ਤੇ ਤੁਸੀਂ ਰਾਬਤਾ ਕਰ ਸਕਦੇ ਜੇ। ਇਸ ਦੇ ਨਾਲ ਹੀ ਆਪਣੇ ਮੇਜ਼ਬਾਨ ਇਫਤਖਾਰ ਅਮਨ ਨੂੰ ਦਿਓ ਇਜਾਜ਼ਤ, ਅੱਲਾ ਨਿਗਹਿਬਾਨ।